गीत आया ऐडा मेनू लगे ऐडा कोई गलत भी नहीं पुलिस भी सारे माड़े नी सारे सारे चंगे भी नहीं तू मेनू ऐ कही मैं तेन ऐ कहूंगा लोग उन्होंने सुनी जाते ने लोगों ने किले पास लाया मैं नहीं समझ आती है पिछली दिनी उन्होंने अपने सोशल मीडिया अकाउंट तो लाइव होके अपने दिल दियां गल्लां दर्शकां नाल सांझियां कीतियां ते नाल दी नाल जो कोरोना कारण देश दे मौजूदा हालात बने हुए आ उन्हां बारे भी उन्होंने विचार कीता। इस तो बिना जो गायक रणजीत बावा दा गाना आया सी मेरा की कसूर उस बारे भी उन्होंने खुल के प्रतिक्रिया दी। सो आओ सब तो पहला आपां उन्हां दा इह लाइव वीडियो देख लैने आ। ओही चीज पता की अजकल इही चीज आ जो जमे लंबी जेड़े जेड़े घोड़े ने घोड़े लंबी रेस दौड़े घोड़े होंगे ना थोड़ी जी भुख ते प्यास जर लेंगे ने थोड़े जे भुखे भी दौड़ लेंदे ने थोड़े जे प्यास ना भी दौड़ लेंदे ने समझौता कर लेंदे ने जिंदगी दे विच इन्हां चीजां दा समझौता करना बहुत जरूरी है। तुहानू हाइपर करन वाले बहुत आउणगे थोड़े चंगे काम दे तेई भावें कि ना करे हुण आपां देखो तुसीं पाना पग बन्नी मैं भी बन्नी हुई है सपोज कर आपां कैब लैके बैठ जांदे हालांकि ओह चीज दा कोई फर्क नहीं पैंदा ना तुहाडी शिक्षा ते ना मेरी ते जो मैं आ ओह मैं रहना जो राजवीर जवंदा ओह राजवीर जवंदा रहना फिर लोकां नूं की कोई गल काम की सुननी नहीं कैप लाई आई पग नहीं बनी मतलब हो जाता बच्चा बच्चा खत्म हो गया टीचर बन गए हरेक बंदा टीचर टीचर बस हाँ लैक्चरर सारे बन गए जबंदे स्टूडेंट विद्यार्थी कोई भी नहीं लैक्चरर सारे बन गए जवंदे दी कली सुननी पहली ओही सी ना मैं भी उदो अंदाजा लाता सी राजवीर जवंदा जिवें इक कल इह जवंदे दी कली नहीं इह फुल्लां वाली कली आ इह कली होवे जिहने फुल बनना है ਉਹ ਵਾਕਈ ਫੁੱਲ ਬਣ ਗਿਆ ਹਰ ਇੱਕ ਪ੍ਰਾਣੀ ਜਗ ਤੇ ਖੁਸ਼ ਹੁੰਦਾ ਹੈ ਜਦੋਂ ਕਦੇ ਇਹਦੇ ਬਾਰੇ ਸਭ ਦੀਆਂ ਵੱਖੋ ਵੱਖ ਵਿਚਾਰਾਂ ਉਹ ਭੌਰਾ ਖੁਸ਼ ਹੁੰਦਾ ਜਦੋਂ ਗੀਤ ਸੁਣਾਉਂਦਾ ਫੁੱਲਾਂ ਨੂੰ ਖੁਸ਼ੀ ਮਨਾਉਂਦਾ ਫੁੱਲ ਜਦ ਲੋੜ ਵਾਲਾ ਤੇ ਨਾਰਾ ਅੱਲੜ ਖੁਸ਼ ਹੁੰਦੀ ਹੈ ਨੱਚ ਕੇ ਨਾਲ ਸਹੇਲੀਆਂ ਦੇ ਤੇ ਗੱਭਰੂ ਖੁਸ਼ ਹੁੰਦਾ ਵਿੱਚ पिपल सत वाले तो जांदियां उड गटारा अपने ना मतलब हुण लोक अपने ऐ लगी होंदा वी लोक अक जे गए आ तो कोरोना तो ना हुण तां थोड़ा जिहा हो गया पर एक बार तां बिल्कुल जदों लॉकडाउन ते घर भी पूरा सी ऐन साफ हो गया सी मौसम भी यार कह रहा तां नजारे आ गए बाकी नुकसान तां हो गया एक फायदा हो गया बस नहीं हो जाना भाजी आ थोड़ा जिहा ना इह जिवें हुण एक तो तत्ती लो चलदी आ इक थोड़ी जिहा कणकां कुणकां वड्ढन तों बाद हो ही जांदा हुंदा इह गर्द चढ़दी हुंदी आ ओए होदा क्योंकि अग उग लाई आ हुण जदों इक दो मींह जे प्रॉपर पै गए अड़ जो झोना बीजण लगे क्योंकि फिर उह जिहड़ा साफ हो जाना सारा एटमोसफीयर जिंदगी
ਇਹ ਗੱਲ ਹੋਰ ਵੀ ਆ ਫਿਰ ਕਹਿੰਦੇ ਕਹਿਣੀ ਹੋਵੇ ਸਟੇਜ ਤੇ ਉਹ ਕਹਿੰਦੇ ਵੀ ਉਹ ਬੰਦੇ ਕੋਲੇ ਜਿਹਨੇ ਬੰਦੇ ਨੇ 40 ਸਾਲ ਤੱਕ ਪਿਆਰ ਨਹੀਂ ਕੀਤਾ ਸਮਝ ਉਹਦੇ ਕੋਲੇ ਦਿਲ ਨਹੀਂ ਜਿਹੜੇ ਬੰਦੇ ਨੇ 40 ਸਾਲ ਤੱਕ ਪਿਆਰ ਨਹੀਂ ਕੀਤਾ ਉਹਦੇ ਕੋਲ ਦਿਲ ਨਹੀਂ ਤੇ ਜਿਹਨੇ 40 ਸਾਲ ਤੋਂ ਬਾਅਦ ਪਿਆਰ ਕੀਤਾ ਸਮਝ ਉਹਦੇ ਕੋਲ ਦਿਮਾਗ ਨਹੀਂ ਸਹੀ ਗੱਲ ਬਿਲਕੁਲ ਸਹੀ 40 ਸਾਲ ਤੱਕ ਇਸ਼ਕ ਨਹੀਂ ਕੀਤਾ 40 ਸਾਲ ਤੱਕ ਇਸ਼ਕ ਨਹੀਂ ਕੀਤਾ ਉਹਦੇ ਕੋਲ ਦਿਲ ਨਹੀਂ ਜਿਹਨੇ 40 ਸਾਲ ਤੋਂ ਬਾਅਦ ਇਸ਼ਕ ਕੀਤਾ ਉਹਦੇ ਕੋਲ ਦਿਮਾਗ ਨਹੀਂ ਉਹਦੇ ਕੋਲ ਦਿਮਾਗ ਨਹੀਂ ਭਾਜੀ ਮੈਂ ਨਾ ਤੁਹਾਡਾ ਪਹਿਲੀ ਵਾਰੀ ਖਾੜਾ ਸੁਣਿਆ ਸੀ ਮੁੱਲਾਪੁਰ ਮੰਡੀ ਚ ਅੱਛਾ ਪੜਦਾ ਹੁੰਦਾ ਸੀ ਉਹ ਜਿਹੜਾ ਵਿੰਦਰ ਯਾਦਗਾਰੀ ਮੇਲਾ ਹੁੰਦਾ ਸੀ ਮੇਰਾ ਖਿਆਲ ਉਹਦੇ ਮਾਨ ਸਾਹਿਬ ਤੇ ਦੋਨੇ ਹੀ ਲੱਗੇ ਸੀ ਉੱਤੇ ਗੁਰਦਾਸ ਮਾਨ ਸਾਹਿਬ ਹਾਂ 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 ਉਹ ਵਿਸਾਖੀ ਤੇ ਸੀ ਪਹਿਲਾਂ ਮੈਂ ਸੀ ਉਦੋਂ ਗੁਰਦਾਸ ਮਾਨ ਜੀ ਸੀਗੇ ਹਾਂ ਬਹੁਤ ਮੇਰੇ ਜਦੋਂ ਮੇਰੇ ਜੱਟਾ ਇਹ 2004-05 ਉਹ ਸਾਡੇ ਜੱਟਾਂ ਦੇ ਗੋਤ ਆਏ ਸੀ ਉਦੋਂ ਸਾਡੇ ਉਹ ਪਿੱਛੇ ਉਦੋਂ ਦੀ ਗੱਲ ਆ ਬਾਹਰ ਤਾਂ ਕੰਧ ਤੇ ਖੜ ਕੇ ਸੁਣ ਕੇ ਆ ਸਾਰਾ ਪ੍ਰੋਗਰਾਮ ਲੈ ਲੈ ਤੂੰ ਮੇਰੇ ਕੋਲੇ ਆਉਣਾ ਸੀ ਯਾਰ ਕਮਾਲ ਕਰਦੀ ਉਦੋਂ ਭਾਜੀ ਤੋਂ ਉਦੋਂ ਚੜ੍ਹ ਨਹੀਂ ਦੇਣਾ ਮੈਨੂੰ ਆ ਮੇਰੇ ਯਾਦ ਮੰਡੀ ਦੇ ਵਿੱਚ ਸੀਗਾ ਹਨਾ ਹਾਂਜੀ ਮੰਡੀ ਬਹੁਤ ਬਹੁਤ ਘੱਟ ਸੀ ਬਹੁਤ ਬੜਾ ਘੱਟ ਬਹੁਤ ਘੱਟ ਸੀ ਬਈ ਬਹੁਤ ਘੱਟ ਗੁਰਦਾਸ ਮਾਨ ਸਾਹਿਬ ਪਿੱਛੇ ਖੜੇ ਮੈਂ ਨਾ ਜੱਟਾਂ ਦੇ ਗੋਤ ਗਾ ਕੇ ਉਤਰਿਆ ਗੀਤ ਮੈਂ ਉਦੋਂ ਨਵਾਂ ਆਇਆ ਸੀ ਹੁੰਦਾ ਵੀ ਨਵਾਂ ਬਾਅਦ ਸੁਣਾਵਾਂਗੇ ਲੋਕਾਂ ਨੂੰ ਕਰੇਜ਼ ਹੁੰਦਾ ਨਾ ਜਗ੍ਹਾ ਪਿੱਛੇ ਖੜੇ ਸਟੇਜ ਤੇ ਜਦੋਂ ਪਿੱਛੇ ਉਤਰਿਆ ਨਾ ਉਹ ਕਹਿੰਦਾ ਗਿੱਲ ਮਾਨ ਸੰਧੂ ਕਹਿੰਦੇ ਗਰੇਵਾਲ ਵੀ ਕਦੇ ਕਦੇ ਕੱਢ ਗਾਲ ਵੀ ਉਤਰਿਆ ਮੈਨੂੰ ਜੱਫੀ ਪਾ ਕਹਿੰਦੇ ਸੁੱਖੀ ਕਦੇ ਕਦੇ ਗੁੱਸਾ ਮੈਨੂੰ ਵੀ ਆ ਜਾਂਦਾ ਮੈਨੂੰ 4-5 ਸਟੇਜਾਂ ਉਹਨਾਂ ਨੂੰ ਸਾਂਝੇ ਕਰਨ ਦਾ ਮੌਕਾ ਮਿਲਿਆ ਤੇ ਚਲੋ ਡਰ ਵੀ ਹੁੰਦਾ ਪਰ ਖੁਸ਼ੀ ਬਹੁਤ ਹੁੰਦੀ ਆ ਦੂਜੀ ਵਾਰੀ ਇੱਕ ਵਾਰੀ ਉਹਨਾਂ ਨੇ ਮੈਂ ਇੱਥੇ ਬੁੱਗੀਪੁਰੇ ਨਾ ਕਿ ਫਿਨਲੈਂਡ ਤੋਂ ਬੰਦੇ ਸੀ ਉਹਨਾਂ ਦੇ ਲੋਹੜੀ ਦਾ ਪ੍ਰੋਗਰਾਮ ਸੀ ਉਹਨਾਂ ਬੰਦੇ ਨੇ ਗੁੱਜਰਵਾਲ ਪਿੰਡ ਮੇਰਾ ਖੇਡ ਮੇਲੇ ਤੇ ਆਏ ਹੋਏ ਸੀ ਮੈਂ ਉੱਥੇ ਪ੍ਰੋਗਰਾਮ ਸੀ ਖੇਡ ਮੇਲੇ ਤੇ ਤੇ ਉੱਥੇ ਸੁਣ ਕੇ ਸਿਰ ਮੇਰੇ ਘਰੇ ਆ ਗਏ ਵੀ ਕਹਿੰਦੇ ਜੀ ਆ ਲੋਹੜੀ ਦਾ ਪ੍ਰੋਗਰਾਮ ਆ ਤੇ ਬੁੱਕ ਕਰ ਲਓ ਮੈਂ ਕਰ ਲਿਆ ਬਾਜੀ ਟਾਈਮ ਕਹਿੰਦੇ ਤੁਸੀਂ 11 ਤੋਂ 1 ਮੈਂ ਕਿਹਾ ਜੀ ਇੰਨੀ ਜਲਦੀ ਉਹ ਤੋਂ ਬਾਅਦ ਕੀ ਕਰਨਾ ਮੇਰੇ ਪਹਿਲਾਂ ਦੱਸਿਆ ਮੈਨੂੰ ਕਹਿੰਦੇ ਗੁਰਦਾਸ ਮਾਨ ਜੀ ਨੇ ਮੈਂ ਫਿਰ ਮੇਰੇ ਤੋਂ ਕੀ ਕਰਾਉਣਾ ਮੈਂ ਤਾਂ ਵੈਸੇ ਅੱਜ ਸੁਣਨੇ ਆਜੋ ਉਹਨਾਂ ਨੂੰ ਗੁਰਦਾਸ ਮਾਨ ਜੀ ਨੇ ਆਉਣਾ ਗਾਉਣ ਤੇ ਮੇਰੇ ਤੋਂ ਕੀ ਕਰਾਉਣਾ ਕਹਿੰਦੇ ਨਹੀਂ ਯਾਰ ਤੈਨੂੰ ਕੱਲ ਤੇਰਾ ਪ੍ਰੋਗਰਾਮ ਤੁਹਾਨੂੰ ਵਧੀਆ ਲੱਗਿਆ ਬਈ ਬਸ 2 ਘੰਟੇ ਪਹਿਲਾਂ ਤੇਰੇ ਤੋਂ ਲਵਾਉਣੇ ਨੇ ਚਲੋ ਅਸੀਂ ਲਾਏ ਤੇ ਮੈਂ ਉਹ ਮੁੰਡਾ ਜਸਤੀ ਹੁੰਦਾ ਮਾਨ ਸਾਹਿਬ ਨਾਲ ਗਿਟਾਰ ਵਾਲਾ ਤੇ ਮੈਂ ਉਹਨੂੰ ਕਿਹਾ ਵੀ ਮਾਨ ਇੰਨਾ ਚਿਰ ਮੈਂ ਸਟੇਜ ਤੇ ਹੋਊਂਗਾ ਬਾਬਾ ਜੀ ਨੂੰ ਲੈ ਕੇ ਨਾ ਹੀ ਉਹਨਾਂ ਚਿਰ ਵੀ ਅਸੀਂ 1 ਵਜੇ ਖਤਮ ਕਰੋ ਤੁਸੀਂ 1:30 ਆਇਓ ਜੋ ਵੀ ਮੈਂ ਸਟੇਜ ਤੇ ਹੋਇਆ ਮਾਨ ਸਾਹਿਬ ਕੋਈ ਸਤਿਕਾਰ ਆ ਨਾ ਇੱਕ ਆਰਟ ਇੱਕ ਰੁਤਬੇ ਦਾ ਇੱਕ ਵੱਡੇ ਦਾ ਹਨਾ ਵੀ ਯਾਰ ਪਿੱਛੇ ਖੜੇ ਹੋਣਗੇ ਮੈਂ ਸਟੇਜ ਤੋਂ ਮੈਨੂੰ ਇਹ ਗੱਲ ਚੰਗੀ ਨਹੀਂ ਲੱਗਣੀ ਮਾਨ ਸਾਹਿਬ ਮੈਂ ਗਾਵਾਂ ਤੇ ਮਾਨ ਸਾਹਿਬ ਪਿੱਛੇ ਖੜੇ ਹੋਣ ਇਹ ਇਹ ਜਵੰਦੇ ਅੱਜ ਕੱਲ ਇਹ ਚੀਜ਼ ਮਿਸ ਵੀ ਆ ਮੈਂ ਕਈ ਵਾਰ ਨੋਟ ਕਰਦਾ ਹੁੰਦਾ ਜਿਹੜਾ ਵੱਡਿਆਂ ਦਾ ਮਾਨ ਸਤਿਕਾਰ ਹਨਾ ਤੇ ਉਹ ਮੈਨੂੰ ਲੱਗਦਾ ਰਿਹਾ ਨਹੀਂ ਹੁਣ ਜਿਹੜੇ ਐਟੀਕੇਟ ਹਾਂ ਤੇ ਮੈਂ ਨਾ ਜਦੋਂ ਐਂ ਗਾ ਕੇ ਮੈਂ ਬੈਂਕ ਫਾਟਕ ਮਿੰਡ ਵਾਲਾ ਬੰਦ ਮਿਲਦਾ ਬੰਗਾ ਵੇਚਣ ਆਈਆਂ ਬਠਿੰਡੇ ਵਾਲਾ ਸਾਰਾ ਜੱਟਾਂ ਦੇ ਗੋਤ ਗਾ ਕੇ ਉਤਰਿਆ ਤੇ ਜਦੋਂ ਸਟੇਜ ਤੇ ਆਏ ਉਹਨਾਂ ਨੇ 2 ਮਿੰਟ ਚ ਮੇਰੀ ਸਾਰੀ ਸਟੇਜ ਸਮਰਾਈਜ਼ ਕਰਤੀ ਉਹ ਮੈਨੂੰ ਪਤਾ ਲੱਗਾ ਜਦੋਂ ਮੈਂ ਸ਼ੁਰੂ ਕੀਤਾ ਕਹਿੰਦਾ ਜਦੀ ਪਿੱਛੇ ਖੜ ਕੇ ਆ ਕੇ ਕਹਿੰਦੇ ਵੀ ਇੱਕ ਤਾਂ ਦਰਦਾਰ ਸਾਹਿਬ ਨੇ ਗਾਇਆ ਸੀ ਬੰਦੇ ਪਿਆ ਦਰਵਾਜ਼ਾ ਫਾਟਕ ਕੋਟ ਪੂਰੇ ਦਾ ਦੂਜਾ ਸੁੱਖੀ ਨੇ ਗਾਇਆ ਫਾਟਕ ਮਿੰਡੇ ਵਾਲਾ ਬੰਦ ਮਿਲਦਾ ਕਹਿੰਦੇ ਬਠਿੰਡੇ ਵਾਲਾ ਮੈਂ ਵੀ ਹਾਂ ਰਫਲਾ ਸਾਡੇ ਵੀ ਬਹੁਤ ਨੇ ਫਿਰ ਆ ਗਿੱਲਮਨ ਸੰਧੂ ਕਹਿੰਦੇ ਗਰੇਵਾਲ ਇਹ ਗੱਲ ਕਹੀ ਉਹਨਾਂ ਨੇ ਮਤਲਬ ਉਹ ਦੇਖੋ ਕਿੱਡੇ ਕਿੱਡੇ ਵੱਡੇ ਲੋਕ ਨੇ ਉਹ ਇੱਕ ਮੇਰੇ ਵਰਗੇ ਆਰਟਿਸਟ ਨੂੰ ਵੀ ਕਿੱਥੇ ਗੱਲਾਂ ਚ ਲੋਕਾਂ ਚ ਕਿੱਥੇ ਖੜਾ ਕਰ ਦਿੰਦੇ ਨੇ ਸੁਣਿਆ ਉਹਨਾਂ ਨੇ ਪਹਿਲੀ ਗੱਲ ਤਾਂ ਤੁਹਾਨੂੰ ਸੁਣਿਆ ਸਾਰਾ ਧਿਆਨ ਦੇ ਕੇ ਆ ਸਾਰਾ ਸੁਣਿਆ ਉਹਨਾਂ ਨੇ ਹਾਂ ਬੇਸਿਕਲੀ ਜਵੰਦੇ ਕਹਿੰਦੇ ਨੇ ਦੁਨੀਆ ਤੇ ਕਦੇ ਗੱਲ ਤੇ ਨੋਟ ਕਰਿਓ ਉਹ ਲਿਖਾਰੀ ਕਿ ਲਿਖਦਾ ਕਹਿੰਦਾ ਵੀ ਅਸਲੀ ਵੱਡਾ ਬੰਦਾ ਦੁਨੀਆ ਤੇ ਉਹ ਹੈ ਜਿਹਦੇ ਕੋਲੇ ਛੋਟਾ ਬੰਦਾ ਬੈਠ ਕੇ ਆਪਦੇ ਆਪ ਨੂੰ ਵੱਡਾ ਮਹਿਸੂਸ ਕਰਨ ਲੱਗ ਜੀ ਅਰੇ ਵਾਹ ਜੀ ਵਾਹ ਕੀ ਬਾਤ ਹੈ ਕਹਿੰਦੇ ਵੱਡਾ ਬੰਦਾ ਉਹ ਨਹੀਂ ਜਿਹਦੇ ਕੋਲੇ ਵੱਡਾ ਬੰਦਾ ਬਹਿ ਕੇ ਆਪਦੇ ਆਪ ਨੂੰ ਛੋਟਾ ਮਹਿਸੂਸ ਕਰਨ ਲੱਗ ਜੇ ਨਹੀਂ ਕਹਿੰਦੇ ਵੱਡਾ ਬੰਦਾ ਉਹ ਆ ਜਿਹਦੇ ਕੋਲੇ ਛੋਟਾ ਬੰਦਾ ਬੈਠ ਕੇ ਆਪਦੇ ਨੂੰ ਵੱਡਾ ਮਹਿਸੂਸ ਕਰਨ ਲੱਗ ਜੇ ਇਹ ਚੀਜ਼ਾਂ ਜਿਹੜੀਆਂ ਅੱਜ ਦੀ ਚਲੋ ਸਾਰੇ ਕਲਾਕਾਰ ਨੌਜਵਾਨ ਤੁਸੀਂ ਸਾਰੇ ਅੱਛਾ ਗਾਉਂਦੇ ਨੇ ਸਾਰੇ ਸਰੀਲੇ ਨੇ ਹਨਾ ਪਰ ਜਿਹੜੀ ਇਹ ਗੱਲਾਂ ਕਿੱਥੋਂ ਆਉਂਦੀਆਂ ਸੀ ਜਦੋਂ ਅਸੀਂ ਜਿਹੜੀ ਗੁਰੂ ਸ਼ਿਸ਼ ਪਰੰਪਰਾ ਜਿਹੜੀ ਤੁਸੀਂ ਪਹਿਲਾਂ ਗੱਲ ਕਰਕੇ ਹਟਿਓ ਵੀ ਲੈਕਚਰਰ ਬਣ ਕੇ ਸਟੂਡੈਂਟ ਹੈ ਨਹੀਂ ਅਸੀਂ ਹਨਾ ਤੁਸੀਂ ਬਹੁਤ ਵਧੀਆ ਗੱਲ ਕੀਤੀ ਤੁਸੀਂ ਲੋਕ ਹਾਂ ਜਦੋਂ ਆਪਾਂ ਗੁਰੂ ਕੋਲੇ ਜਾਵਾਂਗੇ ਗੁਰੂ ਸਾਨੂੰ ਕੱਲਾ ਸਾਡਾ ਹੁਨਰ ਨਹੀਂ ਦਿੰਦਾ ਜਿਸ ਕੱਲੀ ਸੰਗੀਤ ਦੀ ਤਹਿਜੀਬ ਮਤਲਬ ਸੰਗੀਤ ਨਹੀਂ ਸਿਖਾਉਂਦਾ ਉਹ ਸਾਨੂੰ ਜ਼ਿੰਦਗੀ ਦੀ ਤਹਿਜੀਬ ਵੀ ਸਿਖਾਉਂਦਾ ਵੀ ਤੁਸੀਂ ਵੱਡਿਆਂ ਨਾਲ ਕਿਵੇਂ ਗੱਲ ਕਰਨੀ ਹੈ ਕਿਵੇਂ ਬੈਠਣਾ ਕਿਵੇਂ ਖੜਨਾ ਕਿਵੇਂ ਲੋਕਾਂ ਨੂੰ ਸੰਬੋਧਨ ਕਰਨਾ ਕਿਵੇਂ ਕਿਸੇ ਦਾ ਰਿਗਾਰਡ ਸਤਿਕਾਰ ਕਰਨਾ ਇਹ ਚੀਜ਼ਾਂ ਜਦੋਂ ਅਸੀਂ ਚੰਗੇ ਜਿਨ੍ਹਾਂ ਨੇ ਜ਼ਿੰਦਗੀ ਹੰਢਾਈ ਹੋਈ ਆ ਉਹ ਉਹਨਾਂ ਕੋਲ ਉਹ ਉੱਥੋਂ ਮਿਲਦੀ ਹੈ ਅੱਜ ਕੱਲ੍ਹ ਹੁਣ ਯੂਟਿਊਬ ਤੋਂ ਉਹ ਸੰਗੀਤ ਵੀ ਸਿੱਖਿਆ ਜਾਂਦਾ
ਉੱਥੋਂ ਰਾਗ ਵੀ ਸਾਰੇ ਸਿੱਖ ਲੈਂਦੇ ਨੇ, ਰਿਆਜ਼ ਕਰਨਾ ਕਿਵੇਂ ਬੜੇ ਲੱਗੇ ਹੋਏ ਨੇ ਉਹ ਵੀ ਸਿਖਾਈ ਜਾਂਦੇ ਨੇ, ਮੈਂ ਵੀ ਕਾਟਿੰਗ ਕੀ ਵਾਰ ਦੇਖਦਾ ਤੂੰ ਆ ਸੰਗੀਤ ਤਾਂ ਸਿੱਖ ਲੇਂਗੇ ਪਰ ਜਿਹੜੀਆਂ ਆਹ ਗੂਗਲ ਨੇ ਆਹ ਗੱਲਾਂ ਨੀ ਦੱਸੀਆਂ ਤੁਹਾਨੂੰ ਦੂਜਾ ਸਾਰੇ ਹੁੰਦੇ ਆ ਰਿਸਪੈਕਟ ਕਰ ਹਾਂ ਇਹ ਚੀਜ਼ਾਂ मिस करदा पता नहीं मैं गलत भी हो सकता विचर दो इन्हां दे विच हैना थोड़ा वध तजर्बा होगा साडा आपदी पीढ़ी दे नाल ज्यादा मेल मिलाप सीगा हां ਹੁਣ ਕਮਰਸ਼ੀਅਲ ਜ਼ਿਆਦਾ ਹੋ ਗਿਆ ਪਤਾ ਨੀ ਕਿਉਂ ਦੇਖੋ ਕਰਨ ਹਰ ਇੱਕ ਨੇ ਤੁਸੀਂ ਹੋ ਤੁਸੀਂ ਆਪਦੀ ਆਪਦੀ ਮਿਹਨਤ ਤੇ ਆਪਦੀ ਕਿਸਮਤ ਦਾ ਖਾਣਾ ਜਿਹੜੇ ਤੁਹਾਡੇ ਬਰਾਬਰ ਦੇ ਨੇ ਉਹਨਾਂ ਨੇ ਆਪਦੀ ਮਿਹਨਤ ਤੇ ਕਿਸਮਤ ਦਾ ਖਾਣਾ ਕਿਸੇ ਦਾ ਨੀ ਕੋਈ ਖੁੰਦਾ ਹੁੰਦਾ ਪਰ ਜਿਹੜੀਆਂ ਚੀਜ਼ਾਂ ਅਸੀਂ ਕਿਸੇ ਨੂੰ ਦਿੰਦੇ ਹਾਂ ਅਸੀਂ ਕਿਸੇ ਖਾਤਰ ਖੜਦੇ ਹਾਂ ਉਹ ਸਾਰੀ ਉਮਰ ਲਈ ਫਿਰ ਉਹ ਤੁਹਾਨੂੰ ਪੇ ਕਰਦੀ ਉਹ ਚੀਜ਼ਾਂ ਕਰਦੇ ਹਾਂ ਬਿਲਕੁਲ ਭਾਜੀ ਬਿਲਕੁਲ ਚਲੋ ਹੁਣ ਗੱਲ ਕੁਛ ਵੀ ਨੀ ਹੁਣ ਬਾਵੇ ਦਾ ਗੀਤ ਆਇਆ ਹਨਾ ਉਹ ਚ ਐਡਾ ਮੈਨੂੰ ਲੱਗਦਾ ਸੀ ਐਡਾ ਕੋਈ ਗਲਤ ਵੀ ਨੀ ਜੋ ਕਿਉਂਕਿ ਆਪਾਂ ਵੀ ਜਿਸ ਸਮਾਜ ਦੇ ਵਿੱਚ ਆਪਾਂ ਰਹਿੰਦੇ ਹਾਂ ਚੰਗਾ ਵੀ ਹੁੰਦਾ ਮਾੜਾ ਹੀ ਹੁੰਦਾ ਸਾਰੇ ਸਾਰੇ ਧਰਮਾਂ ਚ ਬੰਦੇ ਮਾੜੇ ਨੀ ਹੈਗੇ ਸਾਰੇ ਚੰਗੇ ਵੀ ਨੇ ਸਾਰੇ ਡਿਪਾਰਟਮੈਂਟਾਂ ਚ ਚੰਗੇ ਪਹੁੰਚ ਹੁਣ ਪੁਲਿਸ ਡਿਪਾਰਟਮੈਂਟ ਆਪਾਂ ਕਹਿੰਦੇ ਹਾਂ ਹੁਣ ਪੁਲਿਸਾਂ ਚ ਵੀ ਸਾਰੇ ਮਾੜੇ ਨੀ ਸਾਰੇ ਚੰਗੇ ਵੀ ਨੀ ਹਰ ਤਰ੍ਹਾਂ ਦੇ ਲੋਕ ਨੇ ਪਰ ਅਸੀਂ ਉਹ ਮੈਨੂੰ ਪਤਾ ਨੀ ਪਰਸਨਲੀ ਮੇਰੀ ਸੋਚ ਲੱਗੀ ਵੀ ਜਿੰਨਾ ਕੁ ਕਲਾਕਾਰਾਂ ਨੂੰ ਨਾ ਉਸ ਹਿਸਾਬ ਨਾਲ ਥੋੜਾ ਮੋਟਾ ਕੋਈ ਬੋਲਣਾ ਉਹਨੇ ਨਹੀਂ ਬੋਲੇ ਜਿਹੜਾ ਬੋਲਣਾ ਚਾਹੀਦਾ ਸੀ ਕਿਸੇ ਅਸੀਂ ਪਰ ਕਈ ਸਾਡੇ ਲੋਕ ਵੀ ਕੋਈ ਤਮਾਸ਼ਾ ਦੇਖਣ ਵਾਲੇ ਨੇ ਵੀ ਯਾਰ ਕੋਈ ਗੱਲ ਨੀ ਇਹ ਤੇ ਇਕੱਲੇ ਤੇ ਪਈ ਆ ਨਿਪਟ ਲਓ ਤੁਹਾਨੂੰ ਚੰਗਿਆਂ ਦੇ ਨਾਲ ਹਮੇਸ਼ਾ ਖੜਨਾ ਚਾਹੀਦਾ ਦੂਸਰੀ ਗੱਲ ਅੱਜ ਦਾ ਜਿਵੇਂ ਮੈਂ ਪਹਿਲਾਂ ਗੱਲ ਕਰਕੇ ਹਟਿਆ ਵੀ ਅਸੀਂ ਇਕੱਠੇ ਨੇ ਬੈਠਣਾ ਇਕੱਠੇ ਨੇ ਖਾਣਾ ਪੀਣਾ ਜੋ ਅੱਜ ਦਾ ਦੌਰ ਹੈ ਪਤਾ ਨੀ ਹੁਣ ਜਿਹੜੀਆਂ ਕੀ ਕੰਟਰੋਵਰਸੀਆਂ ਵੀ ਅੱਜ ਕੱਲ੍ਹ ਸ਼ੁਰੂ ਹੋ ਜਾਂਦੀਆਂ ਨੇ ਮਾਲਾ ਕਿ ਤੁਹਾਡਾ ਮੈਂ ਅੱਜ ਤੱਕ ਨਹੀਂ ਏਦਾਂ ਦਾ ਕੋਈ ਬਿਆਨ ਜਾਂ ਕਦੇ ਸਟੇਜ ਤੇ ਬੜੀ ਸੋਬਰ ਤੁਹਾਡੀ ਸਟੇਜ ਹੁੰਦੀ ਆ ਬੜਾ ਸੋਬਰ ਤੁਸੀਂ ਬੋਲਦੇ ਹੋ ਤੇ ਕਈ ਕਈ ਕਲਾਕਾਰਾਂ ਦਾ ਮੈਂ ਕਈਆਂ ਨੇ ਕੰਮੇ ਹੀ ਵੀ ਤੂੰ ਪਤਾ ਨੀ ਉਹ ਜਾਣ ਕੇ ਆਇਆ ਮੈਨੂੰ ਨੀ ਸਮਝ ਆਉਂਦੀ ਤੁਹਾਨੂੰ ਸ਼ਾਇਦ ਵੱਧ ਪਤਾ ਇਸ ਬਾਰੇ ਵੀ ਤੂੰ ਮੈਨੂੰ ਐਂ ਕਹੀਂ ਮੈਂ ਤੈਨੂੰ ਐਂ ਕਹੂੰਗਾ ਲੋਕ ਉਹਨੂੰ ਸੁਣੀ ਜਾਂਦੇ ਨੇ ਔਰ ਅਸੀਂ ਲੋਕਾਂ ਨੂੰ ਕਿੱਧਰਲੇ ਪਾਸੇ ਨੂੰ ਲਾਇਆ ਮੈਨੂੰ ਨੀ ਸਮਝ ਆਉਂਦੀ ਆ ਬਸ ਚੱਲੀ ਜਾਂਦਾ ਜੀ ਉਹ ਕਹਿੰਦੇ ਹੁੰਦੇ ਨਾ ਪੰਨੀ ਨੂੰ ਗੋਲਾ ਖਿੱਚੀ ਫਿਰਦਾ ਵੀ ਅੱਜ ਕੱਲ ਜਿਹੜੀਆਂ ਕੰਟਰੋਵਰਸੀਜ਼ ਹੁੰਦੀਆਂ ਨੇ ਵੀ ਤੁਹਾਡੇ ਮੌਕੇ ਵੀ ਹੁੰਦੀਆਂ ਸੀ ਤੁਸੀਂ ਇਹਨਾਂ ਨੂੰ ਕਿਸ ਤਰ੍ਹਾਂ ਲੈਂਦੇ ਹੋ ਮਹਾਰਾਜ ਜੀ ਮੈਂ ਤਾਂ ਕੰਟਰੋਵਰਸੀ ਦੇ ਮੈਂ ਅੱਜ ਤੱਕ ਕਦੇ ਕੀਤੀ ਨਹੀਂ ਵੀ ਸਾਡੇ ਜਿਹੜੀ ਸਾਡੀ ਪੀੜ੍ਹੀ ਵਾਲੇ ਗਾਇਕ ਸੀ ਅੱਜ ਵੀ ਭਾਵੇਂ ਕਿਸੇ ਨਾਲ ਕੋਈ ਬੋਲੇ ਚਾਹੇ ਨਾ ਬੋਲੇ ਪਰ ਅਸੀਂ ਪਿੱਠ ਪਿੱਛੇ ਜਾਂ ਸਟੇ ਤੇ ਪਰ ਅਸੀਂ ਕਦੇ ਮਾੜਾ ਨੀ ਕਿਹਾ ਕਿਸੇ ਨੂੰ ਅਸੀਂ ਅੱਜ ਕੱਲ ਅਸੀਂ ਬੋਲਾਂਗੇ ਹੁਣ ਮੈਂ ਜਦੋਂ ਮੈਂ ਕਿਸੇ ਦਾ ਮੇਰੀ ਇੰਟਰਵਿਊ ਹੋਵੇ ਮੈਂ ਸਾਡੀ ਪੀੜ੍ਹੀ ਵਾਲੇ ਕਹਿਣਾ ਮੈਂ ਕਹਿੰਦਾ ਜੀ ਨਿੱਕੂ ਰਵਿੰਦਰ ਗਰੇਵਾਲ ਹਨਾ ਮੈਂ ਤੁਹਾਨੂੰ ਆਪਦੀ ਗਰੁੱਪ ਵਾਲੀ ਆ ਸਾਰੇ ਮੈਂ ਦੱਸਦਾ ਭਾਜੀ ਜਿਹੜਾ ਨਾ ਜਿਹੜਾ ਹੁਣ ਟਾਈਮ ਚੱਲਦਾ ਜਿਵੇਂ ਕਿਸੇ ਕੋਲੇ ਬਹਿ ਜਾਈਏ ਫਰਜ ਕਰ ਲਓ ਫੋਟੋ ਲਾਉਣ ਹੀ ਆ ਗਿਆ ਹਨਾ ਹਾਂ ਉਹ ਫੋਟੋ ਲਾਉਣ ਲੱਗਿਆ ਇਹ ਗੱਲ ਕਈ ਵਾਰੀ ਜ਼ਰੂਰ ਕਹਿੰਦਾ ਹੁੰਦਾ ਮੈਂ ਫਲਾਣੇ ਨੂੰ ਕਿਹਾ ਸੀ ਉਹ ਤਾਂ ਯਾਰ ਬੜਾ ਪੁੱਕਾ ਉਹਨੇ ਤਾਂ ਕਰਾਈ ਨਹੀਂ ਫੋਟੋ ਲੈ ਫੋਟੋ ਨਾਲ ਕੀ ਹੁੰਦਾ ਭਰਾ ਤੂੰ ਮਤਲਬ ਸਾਡੇ ਮੂੰਹ ਤੇ ਦੂਜੇ ਨੂੰ ਮਾੜਾ ਕਹਿ ਕੇ ਮੈਂ ਫਿਰ ਸੋਚਦਾ ਮੈਨੂੰ ਮਾੜਾ ਕਹੀ ਜਾਂਦਾ ਉਹਦੇ ਮੂੰਹ ਤੇ ਮੈਨੂੰ ਵੀ ਇਹ ਮਤਲਬ ਉਹਦੇ ਮੇਰੇ ਮੂੰਹ ਤੇ ਉਹਨੂੰ ਮਾੜਾ ਕਹਿ ਰਿਹਾ ਤੇ ਉਹਨੂੰ ਮੂੰਹ ਚਾਹ ਕੇ ਮੇਰੇ ਬਾਰੇ ਮਾੜਾ ਇਹ ਚੱਲ ਰਿਹਾ ਹਾਂ ਉਹ ਜਿਹੜੇ ਇਹ ਫਿਤਰਤਾ ਲੋਕਾਂ ਵਿੱਚ ਪਿੱਠ ਪਿੱਛੇ ਜਿਹੜਾ ਇੱਕ ਬੰਦਾ ਨਾ ਤੁਹਾਡੇ ਕੋਲੇ ਕਿਸੇ ਨੂੰ ਪਿੱਠ ਪਿੱਛੇ ਮਾੜਾ ਕਹਿੰਦਾ ਤਾਂ ਸਮਝੋ ਉਹ ਤੁਹਾਡੀ ਪਿੱਠ ਤੁਹਾਨੂੰ ਵੀ ਮਾੜਾ ਕਹੂਗਾ ਕਿਸੇ ਹਾਂ ਉਹ ਤਾਂ ਸੁਭਾਈ ਹੈ ਭਾਈ ਉਹ ਜਿਹੜਾ ਜਿਹੜਾ ਕਰੇ ਬੁਰਾਈ ਦੂਜਿਆਂ ਦੀ ਉਹ ਆਪ ਵੀ ਚੰਗਾ ਨਹੀਂ ਹੋ ਸਕਦਾ ਆਹ ਵੀ ਚੰਗਾ ਨਹੀਂ ਹੁੰਦਾ ਬਿਲਕੁਲ ਕੁਰਸੀ ਦੇਖ ਲਾ ਵੀ ਮੈਨੂੰ ਕਈ ਵਾਰ ਆਪਣਾ ਸਟੇਜ ਤੇ ਨਾ ਜਿੱਥੇ ਆਪਣਾ ਪ੍ਰੋਗਰਾਮ ਵਧੀਆ ਲੱਗਿਆ ਹੋਵੇ ਨਾ ਉੱਥੇ ਟਾਈਮ ਦਾ ਪਤਾ ਹੀ ਲੱਗਦਾ ਹੁੰਦਾ ਤਿੰਨ ਘੰਟੇ ਹੋ ਗਏ ਕਈ ਵਾਰੀ ਮਗਰ ਮਜੀਸ਼ੀਅਨ ਦੱਸ ਦਿੰਦਾ ਭਾਜੀ ਘੜੀ ਚ ਦੇਖਣ ਲੱਗ ਜਾਂਦੇ ਨਾ ਭਾਜੀ 4 ਘੰਟੇ ਮੈਨੂੰ ਤਾਂ ਫੀਲ ਹੀ ਹੋ ਰਿਹਾ 4 ਘੰਟੇ ਲੱਗਣਾ ਅੱਜ ਵੀ ਹੁਣ ਆਪਾਂ ਗੱਲਾਂ ਕਰਦੇ ਲਾ ਪਤਾ ਨੀ ਮੈਂ ਮੈਨੂੰ ਪਤਾ ਨੀ ਕਿੰਨਾ ਟਾਈਮ ਹੋ ਗਿਆ ਤੇ ਆਪਾਂ ਭਾਵੇਂ 4 ਘੰਟੇ ਲੱਗੇ ਰਹੇ ਗੱਲਾਂ ਨੀ ਮੁੱਕਣੀਆਂ ਮੈਨੂੰ ਐ ਸੀਗਾ ਵੀ 15 ਮਿੰਟ ਲੱਗਦਾ ਮੇਰੇ ਫੋਨ ਦੀ ਬੈਟਰੀ ਵੀ ਡਾਊਨ ਸੀ ਪਰ ਉਹ ਖੜੀ ਆ ਜੇ ਚੱਲੀ ਜਾਂਦਾ ਮੈਂ ਕਿਹਾ ਚਲ ਆਪੇ ਬੰਦ ਹੋ ਜੀ ਤੇ ਹੋ ਜੀ ਨਹੀਂ ਨਹੀਂ ਚਲੋ ਇਹ ਦੇਖੋ ਅੱਜ ਨਾ ਜਦੋਂ ਮੈਂ ਤਿਆਰ ਹੁੰਦਾ ਸੀ ਨਾ ਉਹ ਮੈਨੂੰ ਫੋਨ ਆ ਗਿਆ ਆਪਣੇ ਹਰਿੰਦਰ ਪਾਸੇ ਚੰਦੂ ਮਾਰਾ ਸਾਹਿਬ ਨੇ MLA ਨੇ ਚੰਦੂ ਮਾਰਾ ਸਾਹਿਬ ਦੇ ਵੱਡੇ ਬੇਟੇ ਹਾਂਜੀ ਹਾਂਜੀ ਤੇ ਉਹ ਮੈਂ ਉਹਦੇ ਹਾਈ ਟੈਕਨੋਲੋਜੀ ਦੀ ਗੱਲ ਚੱਲਣ ਲੱਗ ਗਈ ਤੇ ਹੁਣ ਮਹਾ ਜੀ ਉਹ ਕਰੋਨਾ ਆ ਗਿਆ ਲੋਕਾਂ ਨੇ ਨੁਕਸਾਨ ਕੀਤਾ ਤਾਂ ਪ੍ਰਮਾਤਮਾ ਨੇ ਆਹ ਦਿਨ ਦਿਖਾਏ ਨੇ ਮਹਾ ਜੀ ਆਪਾਂ ਉਹ ਲੇਖ ਲਿਖਦੇ ਹੁੰਦੇ 10ਵੀਂ ਤੱਕ ਵੀ ਸਾਇੰਸ ਵਿਗਿਆਨ ਜਾਂ ਸਰਾਪ ਹਨਾ ਵਰਦਾਨ ਜਾਂ ਸਰਾਪ ਵੀ ਹੁਣ ਸਰਾਪ ਹੋ ਗਿਆ ਪਰ ਮੈਨੂੰ ਹੁਣ ਜੇ ਹੁਣ ਆਪਾਂ ਗੱਲ ਕਰ ਰਹੇ ਹਾਂ ਮੈਨੂੰ ਲੱਗਦਾ ਸਾਇੰਸ ਵਰਦਾਨ ਵੀ ਹੈ
ਕੈਸਾ ਟੈਕਨੋਲੋਜੀ ਆ ਗਈ ਅੱਗੇ ਕਦੇ ਕਦੇ ਸੋਚਿਆ ਸੀ ਲੈ ਕੇ ਹੁਣ 22 ਮਾਰਚ ਦਾ ਹੋਇਆ ਆ ਹੁਣ ਦੇਖੋ ਆਪਾਂ ਹੁਣ ਗੱਲ ਕਰ ਰਹੇ ਆ ਉਹ ਕਰੋਨਾ उस तरीके भी कहते जी लैब के निकल गया वायरस उस हिसाब विज्ञान शराब बन गई हम आप जिस तरीके गल कर रहे हैं टेक्नोलॉजी आई है देखो एक पास तुम घरे बैठे मैं आपके घरे बैठा आप गल कर रहे हैं लोग सुन रहे हैं ये देखो प्रधान बन गई खोज उन्होंने प्रधान भी है देखो अगे देखो मोबाइल जो ना मेरी 99 च आई बंगा बेचनी कैसेट उदो मोबाइल आया मैं 99 लिया जिंदगी रुकी तो नहीं सोई ना जिंदगी तुरदी सी कई दस घर एक फोन होना दस बंदे दस घर ने सुन होना मेरा फोन आऊगा मैं दस दो मोबाइल आ गया हूं तो कई लोग ऐसा जो दो भी चक्की फिरते हैं पता नहीं एक गल नहीं होंगी दो भी करनी है दोस्तों जिवें तुसी सुखविंदर सुखी ते राजवीर जवंदा दा इह लाइव वीडियो देखिया जिस विच उन्होंने अपने दिल दीआं गल्लां दर्शकां नाल सांझीआं कीतीआं सो मैनूं उम्मीद है कि तुहानूं इह वीडियो पसंद आई होगी जेकर तुसी राजवीर जवंदा ते सुखविंदर सुखी दे फैन आ तां इस वीडियो नूं लाइक जरूर करो ते नाल दी नाल इस वीडियो बारे तुहाडा की विचार है कमेंटां विच अपनी राय जरूर दिओ इस वीडियो नूं अपने सारे दोस्त मित्रां नाल जरूर शेयर कर दिओ ते होर ताजा अपडेट्स लई अपने चैनल नूं जरूर सबसक्राइब कर लो ते नाल आ रहे बैल दे बटन ते क्लिक कर दिओ तां जो अपनी हर एक वीडियो तुहाडे तक सब तों पहलां पहुंच सके सो जी इन्ने शब्दां नाल लैणे आ जी तां मिलदे आ किसे होर वीडियो नाल सति श्री अकाल जी।